सत श्री अकाल जी, मैं गल कर रही हूँ हलचल टीवी कैनेडा तो असी पहुँच चुके हैं दिल्ली के जिथे किसानों का रोस प्रदर्शन जारी है। सवेरे असी तुहानू दस्सिया सी कि साडा सफर जिहड़ा शुरू हो चुकिया होया ते हुण असी पहुँच चुके हैं। आओ असी गलबात करते हैं इत्थे बैठे किसानों के नाल। हाँ जी, जिहड़ा तुसी रोस प्रदर्शन कर रहे हो इस दे बारे तुहाडी की विचारधारा है? असी जी जिला फिरोजपुर तों इत्थे आए हैं। असीं पहिलां पंजाबियों ने 2-4 महीने जिहड़ा पंजाब दे विच मोदी ने सुनेहा दिता ही भी सानू दिल्ली आने मजबूर ना कर, पर इन्होंने समझा भी पंजाबी फोनी मैनू ढा नहीं सकते। पर अज इन पता लग गया भी सारा पंजाब हरियाणा होर जिन्या स्टेटा साढ़े किसान वीर आ सारे सारे इतने पहुँच चुके आ। सारे कोल ट्रैक्टर ट्रालिया ज वीर लंगर पकाते सारा देख लिया। साढ़े को 6-6 महीने का राशन ना लैके आए असी, पर मोदी हुण ये भुल गया जिहड़े ने 3 काले कानून साडे किसानां दे विरुद्ध पास किए आ। इन्हां जदों साडे किसान वीर इन्हां दे नाल मीटिंग करन जांदे आ, इन्हां दे मंत्री नूं मुड़क आ जांदा, उह समझदा ही खुनी इन्हां दे किसान अनपढ़ आ। पर साडे लीडर इहो जिहे किसान लीडर इन्ने पढ़े लिखे आ, उन्हां ने जदों इन्हां नूं पुछिआ वी जिहड़ा तुसीं काला कानून बनाया ते तुसीं किहड़े अफसरां ने दी सलाह नाल बनाया, किवें बनाया, पर उन्हां नूं इहदा जवाब नहीं आया। साडे किसान भरावां ने कहा भी जिहड़े कोऑपरेटिव घराने आ ना उन्हां दे सीओ जिहड़े तुसीं उन्हां ने सद के तुहानूं कानून बना के दित्ता, उन्हां दे हक विच इह कानून पास कीता तुसीं, ना कि साडे किसानां दे हक विच पास कीता। पर हुण मोदी नूं इस गल दी समझ आ गई आ। तुसीं वेंदे जाओ 1-2 दिन च रस्ते 'च तुसीं देखिआ होणा किसान वीर किन्ने दिल्ली वल नूं वीरां घत के आउंदे आ, पर उह इह भज्जण नहीं देवांगे, इहदी धौन ते गोडा रख के जावांगे, इहनूं पता लग जू पंजाबीआं नाल पंगा लिआ जी। जी बिल्कुल। मेरा अगला सवाल तुहानू है, जिवें कि कुछ मंत्रियों ने अस्तीफे दिते ने, सो इस दे बारे विच तुसी की कहना चाहोगे कि ये उन्हां दी सियासत है या फिर किसानों के लिए हमदर्दी है? पहला तो अहीं तुहाडा बहुत बहुत धन्यवाद करते हैं क्योंकि साडा दर्द तुसी सुनन आए हैं, क्योंकि होर भी मीडिया बहुत घूमता उल्टे पुल्टे सवाल पुछता कि किसान कुछ गलत बोलन तो सानू कोई मौका मिले। दूजी गल आ सियासत दी, सियासत खेड हो रही है, पर साडे जिहड़े किसान वीरां ने किसी भी मंत्री नूं इत्थे आउण नहीं दिता। जिहड़ा आऊगा किसान बन के आऊगा, अपनी कोई नेतागिरी करन इत्थे कोई नहीं आया। दूजे नंबर ते असीं अस्तीफे दी जिहड़ी गल करदे आ, अस्तीफा उन्हां ने अपनी कुर्सी बचाउण लई गां वी वोटां लड़नियां, गां वी पंजाब च आउणा होणी, तां वी अस्तीफे दित्ते गए आ। चलो जो भी कीता किसानां दे हित च कीता, असीं इस दा वी कोई बहुता वड्डा विरोध नहीं करदे, समर्थन करदे हाँ। सो धन्नवाद। जिवें किसानों नूं खालिस्तान दा या टैररिस्ट दा नाम दिता जा रहा, इस दे बारे विच तुसीं की कहना चाहोगे? पहला ये तो गल आ कि ये एक साजिश आ खालिस्तान। असीं किन्हां तों अलग होना, असीं हरियाणे तों अलग होना, असीं बिहार तों, जिन्हां बगैर साडा एक पल भी नहीं सर सकदा। हरियाणे ने साडा किन्ना साथ दित्ता, कि एक भरावां बंदी जो आज गठ बनिया, एक साथ भरावां बंदी बनिया, बैरीकेड भन्नण हरियाणा मूहरे होया, इत्थे खाण पीण लई हरियाणा मूहरे होया, रसद पहुँचाउण लई हरियाणा मूहरे होया, अलग किन्हां तों होणा सी। असीं खालिस सोच चाहुंदे आ कि जिहड़ी सोच आ उहदे विच कोई बेईमानी ना होवे, कोई नेता नेतागिरी ना करे, कोई दूजा वितकरा ना होवे, कोई वितकरा ना होवे, जात पात, जात पात इत्थे हुण सारे असीं इक्को जात ही आ, सारे एक थां बैठ के लंगर छकदे आ, एक थां बैठ के पकाउने आ, एक संगतां नूं छकाउने आ, कोई मतलब इदां दा वितकरा जिहड़ा उह खतम करन लई सिर्फ खालिस्तान कुछ नहीं गा, एक सोच आ खालिस्तान। सो असीं कुछ नहीं चाहुंदे, अलग नहीं होना चाहुंदे, असीं चाहुंदे आ कि साडा देश इसे देश दे वासी आ, इत्थे ही रहना चाहुंदे आ ते अपने हक्कां लई लड़दे रहांगे। जी बिल्कुल। मेरा अगला सवाल है कि जिवें कि 9 तरीक नूं सानूं पता लगे कि कोई ना कोई डिसीजन आवेगा, सो मैं पूछना चाहूंगी अगर ये डिसीजन दे विच जिहड़ा भी डिसीजन आएगा इस दे विच कुछ चेंजेस होई तां तुहानूं मंजूर है या फिर बिल अगर कैंसल ना होया फिर अगला स्टैप की हो सकता है? जे तां होया फैसला साढ़े हक च जी तां असीं मुड़ जांगे, अदरवाइज़ असीं तां पूरी तैयारी नाल आए होए आ, असीं नहीं मुड़ना इत्थों, आपदे हक लै के मुड़ांगे। तो मैं थोड़ा क्वेश्चन सुन रहा सी भी कोई टैररिस्ट कह रहा कोई कुछ कह रहा, जे आपदे हक मंगना एक टैररिस्ट ने ना, जे सानू कोई टैररिस्ट कह रहा सानू अपने असीं आपदे हक मंग रहे हैं इत्थे, जे भी टैररिस्ट है तो असं टैररिस्ट सही हाँ, पर आपके हक लैके मुड़ांगे, टैररिस्ट है सानू मंजूर है, कोई रही गल अपने हक नहीं छड़ांगे ते रही गल लेके ही मुड़ांगे इत्थों। रही गल इस्तीफे की, ये तो जी सियासत है, फोकी सियासत है, असी सियासत बिच बढ़ना ही नहीं चाहते, साडे परिवार हैगे ने पार्टियां नाल संबंध रखते हैं, पर इत्थे पार्टी गिरी नूं जिहड़ा बंदा लैके आवे वो
ਉਹਦਾ ਕੋਈ ਇੱਥੇ ਸਹਾਰਾ ਨਹੀਂ ਹੈਗਾ। ਇੱਥੇ ਪਾਰਟੀਆਂ ਝੰਡੇ ਛੱਡ ਕੇ ਅਸੀਂ ਕਿਸਾਨੀ ਦੇ ਝੰਡੇ ਲੈ ਕੇ ਆਏ ਹਾਂ ਤੇ ਜੇ ਕਿਸਾਨ ਬਚਾਵਾਂਗੇ ਲੜਾਂਗੇ ਤੇ ਜੇ ਇੱਥੇ ਕਰਨਾ ਹੋਇਆ ਕਰਾਂਗੇ। ਇੱਥੇ ਕੋਈ ਪਾਰਟੀ ਦਾ ਝੰਡਾ ਲੈ ਕੇ ਆਵੇ ਉਹ ਨੁਕਸਾਨ ਹੈ ਇੱਥੇ ਅੰਦੋਲਨ ਦਾ, ਕਿਉਂਕਿ ਪਿੱਛੇ ਜੀ ਦੇਖਿਆ ਹੀ ਹੈ ਪੰਜਾਬ 'ਚ ਰਾਹੁਲ ਗਾਂਧੀ ਗਿਆ ਸੀ, ਉਹ ਕਾਂਗਰਸ ਦੇ ਝੰਡੇ ਲਾ ਕੇ ਘੁੰਮ ਰਿਹਾ ਸੀ, ਉਹਦਾ ਕੋਈ ਫਾਇਦਾ ਨਹੀਂ ਹੋਇਆ। ਇਹਨਾਂ ਬੀਜੇਪੀ ਵਾਲਿਆਂ ਨੇ ਕੀ ਗੱਲ ਫੜੀ ਹੈ, ਇਹਨਾਂ ਨੂੰ ਮੁੱਦਾ ਮਿਲ ਗਿਆ ਵੀ ਇਹ ਤਾਂ ਕਾਂਗਰਸ ਹੀ ਭੜਕਾ ਰਹੇ ਨੇ। ਅਸੀਂ ਕਾਂਗਰਸ ਦੀ ਕਦੇ ਵੋਟ ਨਹੀਂ ਪਾਈ, ਅਸੀਂ ਬੀਜੇਪੀ ਦੀ ਵੀ ਨਹੀਂ ਪਾਈ, ਪਰ ਅਸੀਂ ਇੱਥੇ ਖੜ੍ਹੇ ਹਾਂ। ਸਾਨੂੰ ਕਿਸੇ ਕਾਂਗਰਸ ਨੇ ਨਹੀਂ ਭੜਕਾਇਆ, ਕਿਸੇ ਨੇ ਨਹੀਂ ਭੜਕਾਇਆ, ਪਰ ਕਿੰਨਾ ਅਸੀਂ ਪੜ੍ਹੇ ਲਿਖੇ ਹਾਂ, ਸਾਨੂੰ ਪਤਾ ਹੈ, ਸਾਨੂੰ ਆਪ ਸਮਝ ਹੈ। ਅਸੀਂ ਕਿਸਾਨਾਂ ਦੇ ਪੁੱਤਾਂ, ਸਾਡੇ ਘਰੇ ਗੱਡੀਆਂ ਖੜ੍ਹੀਆਂ, ਟਰੈਕਟਰ ਖੜ੍ਹੇ, ਉਹ ਤਾਂ ਹੀ ਚੱਲਣਗੇ, ਸਾਡੇ ਕੁਝ ਕੋਲ ਕੁਝ ਰਹਿ ਜੂਗਾ, ਇਹਨਾਂ ਛੱਡਣਾ ਹੀ ਨਹੀਂ ਕੁਛ। ਪਰ ਮੈਂ ਤਾਂ ਇਹੀ ਕਹਿਣਾ ਚਾਹੁੰਦਾ ਵੀ ਅਸੀਂ ਓਨਾ ਚਿਰ ਨਹੀਂ ਮੁੜਦੇ ਜਿੰਨਾ ਚਿਰ ਇਹ ਕਾਨੂੰਨ ਰੱਦ ਨਹੀਂ ਹੁੰਦੇ, ਅਦਰਵਾਈਜ਼ ਇੱਥੇ ਹੀ ਹਾਂ, ਕੋਈ ਚੱਕਰ ਨਹੀਂ, ਕੋਈ ਆ ਜੇ ਮਰਨ ਨੂੰ ਤਿਆਰ ਹਾਂ। ਸਾਡੇ ਤਾਂ ਮਰਜ਼ੀ ਚਿਰ ਇੱਥੇ ਆਓ, ਪੂਰੀ ਫੈਸਿਲਿਟੀ ਦੇਵਾਂ, ਕੋਈ ਕਮੀ ਨਹੀਂ ਹੈਗੀ ਸਾਨੂੰ, ਸਾਡਾ ਪੂਰਾ ਇਰਾਦਾ ਪੱਕਾ ਹੈ। ਸਾਡੇ ਤਾਂ ਹੋਰ ਆ ਰਹੇ ਨੇ ਜੀ, ਕੋਈ ਚੱਕਰ ਵਾਲੀ ਗੱਲ, ਜੇਕਰ ਇਹ ਡਿਸੀਜ਼ ਕਰੋ, ਅਸੀਂ 6 ਮਹੀਨੇ ਦਾ ਰਾਸ਼ਨ ਲੈ ਕੇ ਆਏ ਹਾਂ, ਹੋਰ ਵੀ ਆ ਜੂਗਾ ਲਗਾਤਾਰ ਰਾਸ਼ਨ ਦੀ, ਕੋਈ ਕਮੀ ਨਹੀਂ, ਅਸੀਂ ਕੋਈ ਦਿੱਕਤ ਵਾਲੀ ਸਾਰੀ ਫੈਸਿਲਿਟੀ ਹੈ ਸਾਡੇ ਕੋਲ, ਅਸੀਂ ਸਟੱਡੀ ਛੱਡਦੀ ਆਪਦੀ। ਸਤਿ ਸ਼੍ਰੀ ਅਕਾਲ ਜੀ, ਹਲਚਲ ਟੀਵੀ ਦੇਖਣ ਵਾਲੇ ਅਤੇ ਸੁਣਨ ਵਾਲੇ ਸਰੋਤਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅਸੀਂ ਸਟੇਜ ਦੇ ਬਹੁਤ ਨੇੜੇ ਪਹੁੰਚ ਚੁੱਕੇ ਹਾਂ, ਫਿਲਹਾਲ ਇੱਥੇ ਬਹੁਤ ਜ਼ਿਆਦਾ ਚੱਕਾ ਜਾਮ ਹੋਇਆ ਸੀ, ਫਿਰ ਅਸੀਂ ਪੈਦਲ ਜਿਹੜਾ ਸਫ਼ਰ ਰਵਾਨਾ ਕੀਤਾ ਹੈ ਸਟੇਜ ਦੇ ਵੱਲ ਨੂੰ, ਅਤੇ ਹੁਣ ਇੱਥੇ ਅਸੀਂ ਖੜ੍ਹੇ ਕਿਸਾਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਜਿਹੜਾ ਮੋਦੀ ਸਰਕਾਰ ਨੇ ਕਿਸਾਨਾਂ ਦੇ ਖਿਲਾਫ਼ ਕਾਨੂੰਨ ਬਣਾਇਆ, ਉਹਨਾਂ ਦੇ ਬਾਰੇ ਵਿੱਚ ਇਹਨਾਂ ਲੋਕਾਂ ਦੀ ਕੀ ਵਿਚਾਰਧਾਰਾ ਹੈ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਹਾਂਜੀ ਸਰ, ਜਿਹੜਾ ਮੋਦੀ ਸਰਕਾਰ ਨੇ ਕਾਨੂੰਨ ਬਣਾਇਆ, ਇਸ ਦੇ ਬਾਰੇ ਵਿੱਚ ਤੁਸੀਂ ਕੀ ਕਹਿਣਾ ਚਾਹੋਗੇ? ਮੈਂ ਕਹਿਣਾ ਚਾਹੂੰਗਾ, ਮੋਦੀ ਸਰਕਾਰ ਇੱਕ ਪੈਰਲਲ ਵਿਵਸਥਾ ਖੜੀ ਕਰਨੀ ਚਾਹੁੰਦੀ ਹੈ, ਸਰਕਾਰੀ ਮੰਡੀਆਂ ਖਤਮ ਕਰਕੇ ਪ੍ਰਾਈਵੇਟ ਵਿਵਸਥਾ ਨੂੰ, ਤਾਂ ਕਿ ਪ੍ਰਾਈਵੇਟ ਵਿਵਸਥਾ ਡੋਮੀਨੈਂਟ ਹੋ ਜੇ ਅਤੇ ਕਿਸਾਨ ਨੂੰ ਉਹਦਾ ਹੱਕ ਨਾ ਮਿਲੇ। ਸੈਕਿੰਡ, ਇਸ ਕਾਨੂੰਨ ਦੀ ਇੱਕ ਬਹੁਤ ਵੱਡੀ ਕਮੀ ਹੈ ਕਿ ਕਿਸਾਨ ਨੂੰ ਇਹ ਹੱਕ ਹੀ ਨਹੀਂ ਕਿ ਉਹ ਆਪਣੀ, ਅਗਰ ਕਿਸੇ ਨਾਲ ਕੋਈ ਕੰਟਰੈਕਟ ਫਾਰਮਿੰਗ ਕਰਦਾ ਹੈ ਔਰ ਕੱਲ੍ਹ ਨੂੰ ਉਹ ਕੰਟਰੈਕਟ ਟੁੱਟਦਾ ਹੈ, ਤਾਂ ਉਹਦੇ ਖਿਲਾਫ਼ ਉਹ ਸਿਰਫ SDM ਕੋਰਟ ਤੱਕ ਜਾ ਸਕਦਾ, ਸਿਵਲ ਕੋਰਟ ਤੱਕ ਜਾਣ ਦਾ ਉਹਨੂੰ ਅਧਿਕਾਰ ਨਹੀਂ। SDM ਦਾ ਸਾਨੂੰ ਪਤਾ ਹੀ ਹੈ ਵੀ SDM ਦੀ ਕੀ ਹੁੰਦੀ ਹੈ, ਇੱਕ ਗਰੀਬ ਕਿਸਾਨ ਦੇ ਮੁਕਾਬਲੇ ਜਿਹੜਾ SDM ਹੈ ਉਹ ਜ਼ਿਆਦਾ ਈਜ਼ੀਲੀ ਮੈਨੇਜੇਬਲ ਹੈ ਜੋ ਵੱਡੀ ਕੰਪਨੀਆਂ ਕਾਰਪੋਰੇਟਸ ਨੂੰ। ਇਹ ਦੋ ਬਹੁਤ ਵੱਡੀ ਕਮੀਆਂ ਲੱਗੀਆਂ ਮੋਦੀ। ਓਕੇ ਜੀ, ਬਿਲਕੁਲ, ਜਿਵੇਂ ਕਿ ਇਸ ਕਾਨੂੰਨ ਦਾ ਇਹ ਸੀ ਕਿ ਅਗਰ ਇਸ ਦੇ ਵਿੱਚ ਪ੍ਰਾਈਵੇਟਾਈਜੇਸ਼ਨ ਆਉਂਦੀ ਆ ਅਤੇ ਅਗਰ ਕਿਸਾਨ ਆਪਣੀ ਫਸਲ ਹੈ ਜਿਹੜੀ ਪ੍ਰਾਈਵੇਟ ਮੰਡੀਆਂ ਵਿੱਚ ਸੁੱਟਦਾ ਹੈ, ਕੁਛ ਵੀ ਕਰਦਾ, ਤਾਂ ਉਸਦਾ 2% ਟੈਕਸ ਲੱਗੇਗਾ ਅਤੇ ਸਰਕਾਰੀ ਵਿੱਚ 8% ਲੱਗੇਗਾ, ਫਿਰ ਵੀ ਤੁਹਾਨੂੰ ਇਸ ਚੀਜ਼ ਤੋਂ ਕੀ ਓਬਜੈਕਸ਼ਨ ਹੈ? ਦੁਬਾਰਾ ਪੁੱਛੋ ਜੀ ਸਵਾਲ। ਜਿਹੜਾ ਮਤਲਬ ਕਿ ਕਿਸਾਨ ਆਪਣੀ ਫਸਲ ਨੂੰ ਅਗਰ ਪ੍ਰਾਈਵੇਟ ਸੈਕਟਰ ਆਉਂਦਾ ਹੈ ਅਤੇ ਇਸ ਦੇ ਵਿੱਚ ਪ੍ਰਾਈਵੇਟਾਈਜੇਸ਼ਨ ਆਉਂਦੀ ਹੈ, ਪ੍ਰਾਈਵੇਟ ਸੈਕਟਰ ਵਿੱਚ ਫਸਲਾਂ ਨੂੰ ਸੁੱਟਿਆ ਜਾਵੇਗਾ ਮੰਡੀਆਂ ਦੇ ਵਿੱਚ, ਤਾਂ 2% ਟੈਕਸ ਲੱਗਿਆ ਅਤੇ ਸਰਕਾਰੀ ਵਿੱਚ 8% ਲੱਗੇਗਾ, ਫਿਰ ਤੁਹਾਨੂੰ ਕੀ ਲੱਗਦਾ ਕਿ ਪ੍ਰਾਈਵੇਟ ਸੈਕਟਰ ਹੋਣ ਦਾ ਫਾਇਦਾ ਹੈ ਜਾਂ ਨਹੀਂ ਹੈ, ਜਾਂ ਫਿਰ ਇਹ ਸਿਰਫ ਮੋਦੀ ਸਰਕਾਰ ਦੇ ਇੱਕ ਝੂਠੇ ਲਾਰੇ ਨੇ? ਇਹ ਇੱਕ ਫੰਡੇ ਨੇ ਗੁੰਮਰਾਹ ਕਰਨ ਦੇ, ਕਨਫਿਊਜ਼ ਕਰਨ ਦੇ। ਫਾਰਮਰ ਕਨਫਿਊਜ਼ ਨਹੀਂ ਹੈ, ਫਾਰਮਰ ਦੇ ਸਟੇਟ ਬਿਲਕੁਲ, ਉਹਨੂੰ ਪਤਾ ਹੈ ਵੀ ਉਹਨੇ ਕੀ ਕਰਨਾ। ਪਰ ਜਿੰਨੇ ਚਿਰ ਆੜਤੀਆ ਸੀਗਾ ਮਾਰਕੀਟ 'ਚ, ਕਿਸਾਨ ਆੜਤੀ ਕੋਲ ਜਾਂਦਾ ਸੀ ਅਤੇ ਲੋਨ ਲੈਂਦਾ ਸੀ, ਉਨੇ ਚਿਰ ਕਿਸਾਨ ਕਰਜ਼ਾਈ ਨਹੀਂ ਹੋਇਆ ਜੀ। ਇਹ ਕਰਜ਼ਾਈ ਉਦੋਂ ਹੋਏ ਜਦੋਂ ਪ੍ਰਾਈਵੇਟ ਸੈਕਟਰ ਆਏ, ਇਹ ਛਲਾਵੇ ਦਿੰਦੇ ਆ ਬੰਦੇ ਨੂੰ, ਇਸ ਤਰ੍ਹਾਂ ਨਾਲ ਉਲਝਾਉਂਦੇ ਆ, ਮੁੜ ਕੇ ਉਹਦੇ ਝਾਂਸੇ 'ਚ ਆ ਜਾਂਦਾ, ਫਿਰ ਆਪਣਾ ਘਾਟਾ ਕਰਾਉਂਦਾ ਜੀ। ਜੀ ਬਿਲਕੁਲ, ਜਿਵੇਂ ਕਿ ਸਾਨੂੰ ਪਤਾ ਹੈ ਕਿ ਜਦੋਂ ਕੋਈ ਵੀ ਬਿੱਲ ਪਾਸ ਹੁੰਦਾ ਹੈ ਤਾਂ ਸਾਰੇ ਮੰਤਰੀਆਂ ਦੀ ਸੋਧ ਦੇ ਅਨੁਸਾਰ ਹੀ ਇਹ ਬਿੱਲ ਨੂੰ ਪਾਸ ਕੀਤਾ ਜਾਂਦਾ ਹੈ, ਸੋ ਹੁਣ ਜਦੋਂ ਬਿੱਲ ਪਾਸ ਹੋ ਗਿਆ ਅਤੇ ਉਸ ਤੋਂ ਬਾਅਦ ਬੀਬਾ ਹਰਸਿਮਰਤ ਕੌਰ ਬਾਦਲ ਨੇ ਆਪਣਾ ਅਸਤੀਫਾ ਦਿੱਤਾ ਹੈ, ਸੋ ਤੁਹਾਨੂੰ ਕੀ ਲੱਗਦਾ ਇਹ ਕਿਸਾਨਾਂ ਦੇ ਪ੍ਰਤੀ ਉਹਨਾਂ ਦੀ ਹਮਦਰਦੀ ਹੈ ਜਾਂ ਸਿਰਫ ਇੱਕ ਲੋਕ ਦਿਖਾਵਾ ਕੀਤਾ ਉਹਨਾਂ ਨੇ? ਇਹ ਲੋਕ ਦਿਖਾਵਾ ਹੈ ਜੀ, ਉਹਨਾਂ ਨੂੰ ਪਤਾ ਲੱਗ ਗਿਆ ਮੇਰੀ ਰਾਜਨੀਤਿਕ ਜ਼ਮੀਨ ਜਿਹੜੀ ਉਹ ਖਿਸਕ ਰਹੀ ਹੈ ਪੰਜਾਬ 'ਚ, ਮੈਨੂੰ ਹੁਣ ਸਪੋਰਟ ਕਰਨਾ ਪਊਗਾ। ਬਾਦਲ ਸਾਹਿਬ ਵੀ ਹੁਣ ਇੰਨੇ ਗਰੀਬ ਹੋ ਗਏ ਕਿ ਉਹਨਾਂ ਨੂੰ ਸਿਵਾਏ ਵਾਰਡ ਵਾਪਸੀ ਦੇ ਇਲਾਵਾ ਹੋਰ ਕੋਈ ਕਿਸਾਨਾਂ ਨੂੰ ਕੁਝ ਦੇ ਹੀ ਨਹੀਂ ਸਕਦੇ। ਇਹ ਲੋਕ ਦਿਖਾਵਾ ਜੀ, ਇਹ ਕਿਸਾਨਾਂ ਦੀ ਸੰਪੈਥੀ ਲੈਣੀ, ਆਉਣ ਵਾਲੇ ਚੁਣਾਵਾਂ ਦੀ ਤਿਆਰੀ ਕਰਨੀ, ਵੀ ਅਸੀਂ ਵਾਪਸ ਬੈਕ ਆਵਾਂਗੇ, ਫਿਰ ਕਿਸਾਨਾਂ ਨੂੰ ਬੇਵਕੂਫ ਬਣਾਵਾਂਗੇ ਅਤੇ ਉਹਨਾਂ ਦਾ ਵੋਟ ਲਵਾਂਗੇ। ਜੀ ਬਿਲਕੁਲ, ਜਿਹੜਾ ਇਹ ਬਿੱਲ ਪਾਸ ਹੋਇਆ ਤੁਸੀਂ ਕੀ ਚਾਹੁੰਦੇ ਹੋ ਇਸ ਦੇ ਵਿੱਚ ਕੁਝ ਚੇਂਜਸ ਆ ਜਾਵੇ ਤਾਂ ਬੈਟਰ ਹੈ ਜਾਂ ਫਿਰ ਇਹ ਬਿੱਲ ਕੈਂਸਲ ਹੀ ਹੋਣਾ ਚਾਹੀਦਾ? ਇਹ ਬਿੱਲ ਕੈਂਸਲ ਹੋਣੇ ਚਾਹੀਦੇ ਜੀ, ਅਸੀਂ ਕੋਈ ਚੇਂਜ ਨਹੀਂ ਚਾਹੁੰਦੇ, ਯੈਸ ਔਰ ਨੋ, ਬਸ ਸਾਡੇ ਕੋਈ ਹੋਰ ਕੋਈ ਆਪਸ਼ਨ ਨਹੀਂ ਜੀ। ਤੁਸੀਂ ਕਿੰਨਾ ਟਾਈਮ ਤੱਕ ਹੋਰ ਵੇਟ ਕਰ ਸਕਦੇ ਹੋ ਸਰਕਾਰ ਦੇ ਡਿਸੀਜ਼ਨ ਦੀ, ਕਿ ਅਗਰ ਸਰਕਾਰ ਨੇ ਡਿਸੀਜ਼ਨ ਮੰਨ ਲਓ ਆਉਣ ਵਾਲੇ 6 ਮਹੀਨਿਆਂ ਤੱਕ ਨਹੀਂ ਦਿੱਤਾ ਜਾਂ ਆਉਣ ਵਾਲੀ 9 ਤਰੀਕ ਨੂੰ ਦੇ ਦਿੱਤਾ, ਫਿਰ ਫਰਦਰ ਤੁਹਾਡਾ ਕੀ ਮਤਲਬ ਕੀ ਕਾਰਗੁਜ਼ਾਰੀ ਹੋ ਸਕਦੀ ਹੈ ਤੁਹਾਡੀ? ਜੱਟ ਦੀ ਜਦੋਂ ਜ਼ਮੀਨ ਦਾ ਰੌਲਾ ਪੈ ਜਾਂਦਾ ਜੀ, 3-3 ਪੀੜ੍ਹੀਆਂ ਲੰਘ ਜਾਂਦੀਆਂ, ਅਤੇ ਅਸੀਂ ਤਾਂ ਅਗਲੇ ਜਨਮ ਤੱਕ, ਹੋਰ ਅਗਲੇ ਜਨਮ ਤੱਕ ਅਸੀਂ ਵੇਟ ਕਰ ਸਕਦੇ ਹਾਂ, ਜਿੰਨਾ ਚਿਰ ਨਹੀਂ ਵਾਪਸ ਲੈਣਗੇ, ਅਸੀਂ ਕੋਈ ਬੈਕ ਨਹੀਂ ਹੁੰਦੇ ਕਿਸੇ ਹਿਸਾਬ ਨਾਲ, ਅਸੀਂ ਵਾਪਸ ਨਹੀਂ ਜਾਣਾ, ਅਸੀਂ ਆਪਦਾ ਹੱਕ ਲੈ ਕੇ ਜਾਵਾਂਗੇ। ਜੀ ਬਿਲਕੁਲ, ਵਧੀਆ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ, ਅਤੇ
ਕੀ ਇਹਨਾਂ ਗੱਲਾਂ ਦੇ ਬਾਵਜੂਦ ਵੀ ਫਿਰ ਵੀ ਜੱਟ ਮੰਡੀਆਂ ਦੇ ਰੋਲਣ ਵਿੱਚ ਤਿਆਰ ਹੈ? ਹਾਂਜੀ ਬੋਲੋ ਜੀ। ਇਹ ਜੋ ਇਹ ਤਿੰਨ ਕਾਨੂੰਨ ਨੇ ਨਾ ਬਹੁਤ ਮਾੜੇ ਨੇ, ਸਾਡੀਆਂ ਮੰਡੀਆਂ ਚੱਕ ਰਿਹਾ ਹੈ, ਸਾਡੀ ਲੇਬਰ ਨੂੰ ਚੱਕ ਰਿਹਾ ਹੈ, ਸਾਡੇ ਸਾਰੇ ਕਾਰੋਬਾਰ ਨੂੰ ਖਰਾਬ ਕਰ ਰਿਹਾ ਹੈ। ਇਹ ਮੋਦੀ ਸਰਕਾਰ ਬਹੁਤ ਜ਼ਾਲਮ ਹੈ, ਇਹਦਾ ਰਾਜ ਨਹੀਂ ਰਹਿਣਾ ਚਾਹੀਦਾ। ਇਹ ਸਾਰੇ ਗਰੀਬ ਗਰੁੱਪ ਨੂੰ ਖਰਾਬ ਕਰ ਦੂ, ਸਾਡੇ ਜਿਹੜੇ ਨੌਕਰ ਦਿਹਾੜੀ ਏਕਾਂ ਸਾਰੇ ਖਤਰ ਬਹੁਤ ਬੁਰੇ ਤਿੰਨ ਕਾਨੂੰਨ ਨੇ ਇਹ। ਸਾਡੀ ਬਿਜਲੀ ਦੇ ਵੀ ਹੋਰ ਜਿਹੜੇ ਜੱਟਾਂ ਨੂੰ ਲੱਖ ਲੱਖ ਰੁਪਈਆ ਜੁਰਮਾਨਾ ਲਾਉਂਦੇ ਨੇ ਪਰਾਲੀ ਖਾਤਰ, ਉਹਦੇ ਖਾਤਰ ਹੀ ਬਹੁਤ ਖਰਾਬ ਨੇ। ਜਿਹੜਾ ਮੋਦੀ ਨੇ ਸਾਰਾ ਢਾਂਚਾ ਸਾਰੇ ਹਿੰਦੁਸਤਾਨ ਦਾ ਖਰਾਬ ਕਰਤਾ, ਇਹ ਕੋਈ ਇਹਨੂੰ ਰਾਜਨੀਤੀ ਦਾ ਪਤਾ ਨਹੀਂ ਹੈਗਾ, ਨਾ ਕਰਨ ਦੇ ਲਾਇਕ ਹੈ। ਅੱਗੇ 70 ਸਾਲ 'ਚ ਕੋਈ ਇਹੋ ਜਿਹਾ ਰਾਜਾ ਨਹੀਂ ਆਇਆ, ਇਹ ਬਹੁਤ ਖਰਾਬ ਰਾਜਾ, ਵਿਸ਼ਵਾਸ ਘਾਤੀ ਹੈ। ਵੋਟਾਂ ਵੀ ਪਿਆਰ ਪੂਰ ਨਾਲ ਲੈ ਗਿਆ, ਮੈਂ ਉਹ ਕਰੂੰ ਮੈਂ ਫਲਾਨਾ ਕਰੂੰ, ਹੁਣ ਜਿੱਤ ਕੇ ਇੱਥੇ ਹੋਰ ਹੀ ਕਰੀ ਜਾਂਦਾ, ਕਿਤੇ ਸਿੱਖ ਲੜਾਤੇ, ਕਿਤੇ ਮੁਸਲਮਾਨ ਲੜਾਤੇ, ਕਿਤੇ ਹਿੰਦੂ ਲੜਾਤੇ, ਇਹਦੇ ਬਹੁਤ ਭ੍ਰਿਸ਼ਟਾਚਾਰ ਕਰੀ ਜਾਂਦਾ ਵਿੱਚੋਂ ਵਿੱਚੋਂ। ਸਾਨੂੰ ਏਕਾ ਰੱਖਣਾ ਚਾਹੀਦਾ, ਅਸੀਂ ਹਿੰਦੁਸਤਾਨ ਦੇ ਲੋਕ ਰਹਿਣ ਵਾਲੇ ਹਾਂ, ਇਸ ਕਰਕੇ ਪਾਰਟੀ ਬਾਜੀ ਬਣਾਈ ਫਿਰਦਾ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਜਿਵੇਂ ਦੇਖਿਆ ਕਿ ਇੱਥੇ ਜਿਹੜੇ ਕਿਸਾਨ ਧਰਨਾ ਲਾ ਕੇ ਬੈਠੇ ਨੇ, ਦੇਖਣ ਵਾਲੀ ਸਭ ਤੋਂ ਵਧੀਆ ਗੱਲ ਇਹ ਲੱਗੀ ਹੈ ਕਿ ਅੰਦੋਲਨ ਬਹੁਤ ਵੇਖੇ ਨੇ, ਪਰ ਇੱਥੇ ਜਿਹੜਾ ਅੰਦੋਲਨ ਹੋ ਰਿਹਾ ਬੜੇ ਹੀ ਸ਼ਾਂਤਮਈ ਢੰਗ ਦੇ ਨਾਲ ਹੋ ਰਿਹਾ। ਸੋ ਅੱਗੇ 9 ਤਰੀਕ ਨੂੰ ਸਰਕਾਰ ਦਾ ਕੀ ਡਿਸੀਜ਼ਨ ਹੁੰਦਾ ਉਸ ਦੇ ਬਾਰੇ ਅਸੀਂ ਤੁਹਾਨੂੰ ਪਰਸੋਂ ਰੂਬਰੂ ਹੋਵਾਂਗੇ। ਸਤਿ ਸ਼੍ਰੀ ਅਕਾਲ ਜੀ, ਅਸੀਂ ਪਹੁੰਚ ਚੁੱਕੇ ਹਾਂ ਉਸੇ ਫਾਈਨਲ ਡੈਸਟੀਨੇਸ਼ਨ 'ਤੇ ਜਿੱਥੇ ਧਰਨਾ ਲੱਗਿਆ ਹੋਇਆ ਸੀ, ਅਤੇ ਉੱਥੇ ਬਹੁਤ ਸੋਹਣੇ ਨੌਜਵਾਨ ਕਿਸਾਨ ਖੜ੍ਹੇ ਨੇ ਜਿਨ੍ਹਾਂ ਨੇ ਲਿਖਿਆ ਵੀ ਆਰ ਫਾਰਮਰ ਨੋਟ ਏ ਟੈਰਰਿਸਟ। ਸੋ ਸਰਕਾਰ ਨੇ ਇਹਨਾਂ ਨੂੰ ਟੈਰਰਿਸਟ ਦਾ ਨਾਮ ਦਿੱਤਾ, ਬਟ ਇਹ ਕਿਸਾਨ ਨੇ। ਸੋ ਆਓ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਤੁਹਾਨੂੰ ਮੌਜੂਦਾ ਸਰਕਾਰ ਨੇ ਟੈਰਰਿਸਟ ਦਾ ਨਾਮ ਦਿੱਤਾ ਹੈ ਕਿ ਇਹ ਖਾਲਿਸਤਾਨੀ ਨੇ, ਸੋ ਇਸ ਦੇ ਬਾਰੇ ਵਿੱਚ ਤੁਸੀਂ ਕੀ ਕਹਿਣਾ ਚਾਹੋਗੇ? ਇਸ ਦੇ ਬਾਰੇ ਅਸੀਂ ਇਹ ਕਹਾਂਗੇ ਕਿ ਅਸੀਂ ਦੱਸਣ ਆਏ ਕਿ ਅਸੀਂ ਫਾਰਮਰ ਹਾਂ, ਅਸੀਂ ਕੋਈ ਟੈਰਰਿਸਟ ਨਹੀਂ ਹੈਗੇ। ਅਸੀਂ ਇੱਦਾਂ ਕਰਦੇ ਹਾਂ, ਅਸੀਂ ਅੰਨ ਪੈਦਾ ਕਰਦੇ ਹਾਂ, ਸਾਰੇ ਦੇਸ਼ ਦਾ ਢਿੱਡ ਭਰਦੇ ਹਾਂ। ਸਾਨੂੰ ਜਦੋਂ ਅਸੀਂ ਦੇਸ਼ ਲਈ ਲੜਦੇ ਹਾਂ ਸਾਨੂੰ ਇਹ ਕਿਹਾ ਜਾਂਦਾ, ਜਦੋਂ ਅਸੀਂ ਆਪਦੇ ਹੱਕਾਂ ਲਈ ਲੜ ਜਾਂਦੇ ਸਾਨੂੰ ਟੈਰਰਿਸਟ ਕਿਹਾ ਜਾਂਦਾ। ਜੀ ਬਿਲਕੁਲ, ਇਹਨਾਂ ਦਾ ਕਹਿਣਾ ਹੈ ਕਿ ਜਦੋਂ ਅਸੀਂ ਆਪਦੇ ਹੱਕਾਂ ਲਈ ਲੜਦੇ ਹਾਂ ਤਾਂ ਸਾਨੂੰ ਟੈਰਰਿਸਟ ਕਿਹਾ ਜਾਂਦਾ, ਬਟ ਅਸੀਂ ਫਾਰਮਰ ਹਾਂ, ਅਸੀਂ ਅੰਨ ਪੈਦਾ ਕਰਦੇ ਹਾਂ। ਸੋ ਤੁਹਾਨੂੰ ਕੀ ਲੱਗਦਾ ਕਿ ਆਉਣ ਵਾਲੀ 9 ਤਰੀਕ ਨੂੰ ਮੋਦੀ ਸਰਕਾਰ ਕੋਈ ਫੈਸਲਾ ਦੇਵੇਗੀ ਜਾਂ ਨਹੀਂ ਦੇਵੇਗੀ? ਇਹ ਤਾਂ ਹੁਣ ਉਹਨਾਂ ਨੂੰ ਖੁਦ ਨੂੰ ਪਤਾ ਕੀ ਮਨ ਬਣਾਈ ਬੈਠੇ ਨੇ, ਪਰ ਸਾਡਾ ਪ੍ਰੋਟੈਸਟ ਜਿੰਨਾ ਚਿਰ ਸਾਡੀਆਂ ਮੰਗਾਂ ਪੂਰੀਆਂ ਨਹੀਂ ਹੁੰਦੀਆਂ ਇੱਦਾਂ ਹੀ ਚੱਲਦਾ ਰਹੇਗਾ। ਕੀ ਤੁਹਾਨੂੰ ਜਿਵੇਂ ਕੋਵਿਡ-19 ਦਾ ਵੀ ਹੁਣ ਬਹੁਤ ਵੱਡਾ ਫਰਕ ਪੈ ਰਿਹਾ ਇਸ ਚੀਜ਼ ਦੇ ਨਾਲ, ਤੁਹਾਨੂੰ ਨਹੀਂ ਲੱਗਦਾ ਕਿ ਜਿਵੇਂ ਇੰਨਾ ਵੱਡਾ ਇਕੱਠ ਕੰਟੀਨਿਊਸਲੀ ਜਾਰੀ ਰਹੇਗਾ ਅਤੇ ਕਿਤੇ ਨਾ ਕਿਤੇ ਜਾ ਕੇ ਇਹ ਮਹਾਮਾਰੀ ਦਾ ਵੀ ਇਫੈਕਟ ਪੈ ਸਕਦਾ ਲੋਕਾਂ ਦੇ ਉੱਤੇ? ਸਾਡਾ ਇਹ ਡਰ ਨਾ ਮੋਦੀ ਸਰਕਾਰ ਨੇ ਖੋਲਿਆ। ਜਦੋਂ ਮੋਦੀ ਸਰਕਾਰ ਨੇ ਰੈਲੀ ਕੀਤੀ ਹੈ ਜਾ ਕੇ ਬਿਹਾਰ, ਉਦੋਂ ਅਸੀਂ ਪਿਕਸ ਵੇਖੀਆਂ, ਉਦੋਂ ਅਸੀਂ TV ਜਿਹੜਾ ਮੀਡੀਆ ਸੀਗਾ ਵਿਖਾ ਰਿਹਾ ਸੀਗਾ ਕਿੰਨੇ ਵੱਡੇ ਵੱਡੇ ਇਕੱਠ ਹੋ ਰਹੇ ਆ, ਅਸੀਂ ਉਹ ਤੋਂ ਇੰਸਪਾਇਰ ਹੋ ਕੇ ਅਸੀਂ ਵੀ ਇਕੱਠੇ ਹੋਏ। ਕੋਵਿਡ ਇੱਕ ਡਰ ਹੈ, ਮੈਂ ਸਰਕਾਰ ਪੈਦਾ ਕਰ ਰਹੀ। ਜੀ ਬਿਲਕੁਲ, ਇਹਨਾਂ ਦਾ ਕਹਿਣਾ ਹੈ ਕਿ ਕੋਵਿਡ ਸਿਰਫ ਇੱਕ ਡਰ ਹੈ ਜਿਹੜਾ ਕਿ ਸਰਕਾਰ ਪੈਦਾ ਕਰ ਰਹੀ ਹੈ, ਬਟ ਇਹਨਾਂ ਨੂੰ ਸਿਰਫ ਆਪਣੇ ਹੱਕਾਂ ਦੀ ਜੰਗ ਹੈ ਜਿਹੜੀ ਇੱਥੇ ਲੜਨੀ ਹੈ, ਅਤੇ ਆਪਣੇ ਹੱਕਾਂ ਦੀ ਜੰਗ ਨੂੰ ਇਹ ਲੜ ਕੇ ਹੀ ਜਾਣਗੇ। ਸੋ ਮੇਰਾ ਲਾਸਟ ਸਵਾਲ ਹੈ ਸਰ ਤੁਹਾਨੂੰ, ਕਿ ਤੁਹਾਨੂੰ ਕੀ ਲੱਗਦਾ ਹੈ ਜਿਹੜਾ ਮੋਦੀ ਸਰਕਾਰ ਨੇ ਕਾਨੂੰਨ ਪਾਸ ਕੀਤਾ ਹੈ, ਇਸ ਦੇ ਵਿੱਚ ਕੋਈ ਸ਼ੋਧ ਹੋਵੇਗਾ ਜਾਂ ਫਿਰ ਕੋਈ ਨਵਾਂ ਚੇਂਜ ਆਏਗਾ ਜਾਂ ਕਾਨੂੰਨ ਕੈਂਸਲ ਹੋਏਗਾ? ਗੱਲ ਜੇ ਅਮੈਂਡਮੈਂਟਸ ਦੀ ਕਰੀਏ, ਅਮੈਂਡਮੈਂਟਸ ਨਹੀਂ ਚਾਹੀਦੇ ਸਾਨੂੰ, ਕਿਉਂਕਿ ਅਮੈਂਡਮੈਂਟ ਉਹ ਚੀਜ਼ ਦੇ ਵਿੱਚ ਹੁੰਦੇ ਜਿਹੜੀ ਥੋੜ੍ਹੀ ਜਿਹੀ ਖਰਾਬ ਹੋ। ਇਹ ਕਾਨੂੰਨ ਤਿੰਨੇ ਬਣੇ ਕਾਰਪੋਰੇਟਸ ਨੇ, ਬਣਾਏ ਕਾਰਪੋਰੇਟਸ ਨੇ, ਇਹਨਾਂ ਨੇ ਸਿਰਫ ਰੀਡ ਕੀਤੇ ਆ ਜਾਂ ਉੱਥੇ ਰਾਜ ਸਭਾ ਲੋਕ ਸਭਾ 'ਚ ਸਿਰਫ ਧੱਕੇ ਨਾਲ ਪਾਸ ਕੀਤੇ ਆ। ਸਾਨੂੰ ਅਮੈਂਡਮੈਂਟਸ ਨਹੀਂ ਚਾਹੀਦੇ, ਸਾਨੂੰ ਇਹ ਰੱਦ ਚਾਹੀਦੇ ਬਿਲਕੁਲ। ਜੇਕਰ ਇਹ ਕਾਨੂੰਨ ਰੱਦ ਨਾ ਹੋਇਆ ਫਿਰ ਸਾਡਾ ਪ੍ਰੋਟੈਸਟ ਜਾਰੀ ਰਹੇਗਾ। ਕਿੰਨੇ ਟਾਈਮ ਤੱਕ ਜਾਰੀ ਰਹੇਗਾ? ਜਿੰਨਾ ਚਿਕਰ ਸਰਕਾਰ ਸਾਨੂੰ ਚੱਲਣ ਲਈ ਤਿਆਰ ਹੈ। ਅਗਰ ਸਰਕਾਰ ਨੇ ਕੋਈ ਖਤਰਨਾਕ ਸਟੈਪ ਉਠਾਇਆ ਫਿਰ ਉਸ ਦੇ ਲਈ ਐਗਰੀ ਹੋ ਤੁਸੀਂ? ਇਹ ਡੈਮੋਕ੍ਰੇਸੀ ਹੈ, ਅਸੀਂ ਆਪਦਾ ਹੱਕ ਲਈ ਲੜ ਰਹੇ ਹਾਂ, ਅਸੀਂ ਪ੍ਰੋਟੈਸਟ ਕਰ ਰਹੇ ਹਾਂ, ਅਸੀਂ ਕੋਈ ਗਲਤ ਕੰਮ ਨਹੀਂ ਕਰ ਰਹੇ। ਜੇ ਫਿਰ ਵੀ ਸਰਕਾਰ ਦੀ ਜੋ ਮੰਸ਼ਾ ਆ ਉਹ ਜਾਣਨਾ, ਸਾਡਾ ਕੰਮ ਪ੍ਰੋਟੈਸਟ ਕਰਨਾ, ਆਪਦੇ ਹੱਕਾਂ ਲਈ ਖੜਨਾ ਹੈ, ਅਸੀਂ ਖੜੇ। ਜੀ ਬਿਲਕੁਲ, ਇਹਨਾਂ ਦਾ ਕਹਿਣਾ ਹੈ ਕਿ ਅਸੀਂ ਸਿਰਫ ਆਪਣੇ ਹੱਕਾਂ ਲਈ ਇੱਥੇ ਖੜੇ ਹਾਂ ਅਤੇ ਆਪਣੇ ਹੱਕ ਲੈ ਕੇ ਹੀ ਜਾਵਾਂਗੇ। ਅੰਦੋਲਨ ਚਾਹੇ ਅੱਜ ਕਿਸੇ ਵੀ ਚੀਜ਼ ਦਾ ਹੈ, ਬਟ ਪੰਜਾਬੀਆਂ ਨੂੰ ਦੇਖ ਕੇ ਅੱਜ ਇੱਕ ਚੀਜ਼ ਦਾ ਪ੍ਰਾਊਡ ਫੀਲ ਹੋ ਰਿਹਾ ਕਿ ਪੰਜਾਬੀ ਸਾਰੇ ਇੱਕ ਨੇ। ਜਦੋਂ ਗੱਲ ਹੱਕਾਂ ਦੀ ਆ ਜਾਵੇ ਤਾਂ ਉੱਥੇ ਕੋਈ ਨਸ਼ੇੜੀ ਨਹੀਂ ਹੁੰਦਾ, ਕੋਈ ਇੱਥੇ ਆਤੰਕਵਾਦੀ ਨਹੀਂ ਹੁੰਦਾ, ਸਾਰੇ ਪੰਜਾਬੀ ਇੱਕ ਨੇ। ਸੋ ਇਸ ਚੀਜ਼ ਦੇ ਲਈ ਮੈਂ ਸਾਰੇ ਪੰਜਾਬੀਆਂ ਨੂੰ ਤਹਿ ਦਿਲੋਂ ਸੈਲਿਊਟ ਕਰਦੀ ਹਾਂ। ਅੰਬਾਲੀ ਆਦਾਨੀ ਹੋ ਨਾ।
वाहेगुरु जी का खालसा वाहेगुरु जी की फतेह। असी पहुँच चुके हैं दिल्ली के जिथे धरना लगा है तो असी गलबात करते हैं गुरु की लाडली फौज के नाल। सो सर फर्स्ट ऑफ ऑल वाहेगुरु जी का खालसा वाहेगुरु जी की फतेह। हाँ जी, हाल चाल टीवी कनेडा चैनल के जरिए जितों तक लांडरां वाले ढाडी जथे की आवाज़ पहुँच रही आ, सारियां नूं वाहेगुरु जी का खालसा वाहेगुरु जी की फतेह। कनेडा का चैनल आ, मैं गल सांझी करां कनेडा वाले भी बहुत बड़े प्रोटेस्ट कर रहे हैं। पता लगा भी कल एडमिंटन की धरती के उत्ते 10,000 ट्रक ते गड्डियां 38 किलोमीटर बहुत बड़ा इकट्ठ, उत्थे भी रोह बड़ा, उत्थे भी जोश बड़ा, ते इत्थे भी तुसी वेख ही लिया आ दिल्ली दियां बार्डरां दे उत्ते किसान अपने हक लैण वास्ते आए आ, हकां वास्ते जूझण वास्ते आए आ। जी बिल्कुल, मैं तुहानू पुछना चाहुंदी हां कि तुसी अपनी वारां दे राहीं क्या ये जिहड़े किसान हुण अपना मोर्चा फतेह करन जा रहे हैं इस दे राहीं तुसी कुछ उत्साहित करना चाहोगे किसानां नूं? हाँ जी बिल्कुल जी, देखो असी जो दो तीन वारां तुसी सुन रहे हो भी जंग आर पार दी है, नहीं दिल्ली जित के जावांगे। 19 वारी दिल्ली जीती आ साडे वडेरियां ने, साडे योधियां ने, बाबा बघेल सिंह, बाबा जस्सा सिंह आलूवालिया, बाबा जस्सा सिंह रामगढ़िया। जदों केसरी निशान साहब लाल किले के उत्ते चलाया ना तो वापस मुड़ आए, कहिंदे वापस क्यों मुड़े हो, वह कहिंदे बस आकड़ भन्न वास्ते ही आए सी, ते अज ये आकड़ भन्न वास्ते ही आए आ। राह 'च भी बड़ियां रोकां लगियां पर आकड़ भन्न दित्ती जिथे खट्टड़ दी, ते उत्थे मोदी दे अज नासी धुआं लिया के रख दिता इन्हां किसानां ने, दस दिता कि असी ओह नियाले तीरे हाँ जिहड़े कदे ना उके जालम दे हैक पाड़ के लंघ जाइए सुके। सच्ची गल है चीमिया साडे ते ढुके, सानू मारन वाले मुक गए पर असी नहीं मुके। सिंघां कदे मुकना नहीं, सिंघां कदे झुकना नहीं, सिंघां नू मकाउण वाला, सिंघां नू झुकाउण वाला ख्याल एक जनून है। कोई जुलम कोई सितम सानू झुका सकदा नहीं, सानू मुका सकदा नहीं, क्योंकि साडियां रगां च गुरु गोबिंद सिंह दा खून है। आ वेखो 80-80 साल दे साडे बजुर्ग, साडे बाबे जिन्हां दे इस वेले आराम करन दा समां, पर यह अपनियां पीढ़ियां वास्ते, अपने बच्चियां वास्ते, अपने पोतियां वास्ते, अपनियां जमीनां नूं बचाउण वास्ते अज इन्हां संघर्षां दे विच शामिल होया। ते बाबा जी ने दो लफ्ज तुहाडे नाल सांझे करने आ। मैं जी बिल्कुल, असी अक्सर देखते हैं कि पंजाब के लोग है जिहड़े जमीनां ते लिमिट बना के या जमीन बेच के विदेश चले जाते हैं अपना कोई कारोबार शुरू करते हैं, पर हुण गल आ गई है कि जमीनां भी शायद उन्हां कोलों खोईयां जाणियां लग पईयां ने मोदी सरकार वल्लों। सो इस बारे में बजुर्गों तुहाडा की ख्याल है? वाहेगुरु जी का खालसा वाहेगुरु जी की फतेह। ये खालसा जेड़ा ना ये साडे सारे अपने पुत्र बच्चे ये गुरु गोबिंद सिंह दे बनाए ने। गुरु गोबिंद सिंह का जन्म होया ही पटना साहब ते पलिया आनंदपुर साहब, सिक्खी हुई सबूत ते ओन महाराज ने जदों गुरु तेग बहादुर जी शीश दिल्ली आंदा है ना भाई जेता जी ने, ते उस वेले गुरु गोबिंद सिंह ने पुछया सी भई उत्थे सिख कोई नहीं सी, वो कहन लगा महाराज सिख बड़े सन पर भेस बटा के पिछे सी। महाराज गुरु गोबिंद सिंह ने आख्या इहो जिहा मैं सिख बनावांगा जिहड़ा दुनिया दे विच चिद्दा चानण जापेगा। हजारा बंदा खलोता होवे, सिख इक खलोता होवे ना मैदान च, वह वेला सिख वाल सिख आ गया। यह गुरु गोबिंद सिंह ने अमृत तैयार करके पंजां सिखां दे सिर लै के अमृत तैयार किया, फिर उन्होंने छकाया पंजां जातां दे लए, ये नहीं भी मेरा सिख ही लिया वा, पंजां जातां दे लै के सिख महाराज आनंदपुर साहब ने आनंदपुर साहब विच उन्होंने जिंदा करके फिर अमृत छकाया। उन्होंने सिखां नूं महाराज कहन लगे हुण तुसीं सानूं अमृत छकाओ। महाराज गुरु गोबिंद सिंह ने आख्या आपे गुरु ते आपे उह चेला, उहदियां फौजां ने अहम शब्द वाले वर्गे पंमा भार जोर ला रहे, मीर मनू वर्गे ला रहे, पर सिख नहीं डोले। मीर मनू नूं मीर मनू आंदा मैं जदों मैं तुहानूं नहीं छड़ना है, सिखा आख्या अं सोए वो सानू ज्यों ज्यों सानू वड़ना ही दूर सवाए होए, सानू तू नहीं मुका सकता, तू मुक जाएगा, तेरिया पीढ़ियां खत्म कर देंगे। अज मोदी की आ ये एक मूली आ बाग दी, इहनू खालसा छड़ू पुट के जड़ां ते रख दू, ये कुंडरिया कुंडरिया बढ़ रहा ना ते साडे कुंडिया ना सिंघ पसाले ने ਇਹਦੇ ਸਿੰਘ ਹੁਣ ਤੋੜ ਕੇ ਨਿਕਲਾਂਗੇ ਇਸ ਤੋਂ ਐਵੇਂ ਨਹੀਂ ਨਿਕਲਦੇ। ਇਹ ਪੰਥ ਖਾਲਸਾ ਵਾ, ਇਹ ਗੁਰੂ ਦਸਵੇਂ ਪਾਤਸ਼ਾਹ ਦਾ ਖਾਲਸਾ, ਨੂੰ ਹਰਾ ਨਹੀਂ ਸਕਿਆ ਕੋਈ, ਨਾ ਕਿ ਹਰਾ ਸਕਣਾ ਤੇ ਨਾ ਕਿ ਮੁਕਾ ਸਕਿਆ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਮੇਰਾ ਨਾਮ ਮਹਿੰਦਰ ਸਿੰਘ ਹੈ। ਕਿੱਥੋਂ ਆਏ ਹੋ ਤੁਸੀਂ? ਅੱਜ ਤੇਜੇ ਵੇਲੇ ਪਿੰਡ ਤੋਂ ਆਏ ਹਾਂ, ਜ਼ਿਲ੍ਹਾ ਕਰਤਾਰਪੁਰ। ਉਮਰ ਕਿੰਨੀ ਹੈ ਤੁਹਾਡੀ? ਮੇਰੀ ਉਮਰ 75-68 ਸਾਲ। ਤੁਹਾਡੇ ਬੱਚੇ ਹੈਗੇ? ਮੇਰੇ ਬੱਚੇ ਤਗੜੇ ਹੋਏ ਵਿਆਹ ਆ, ਪਤੀਆਂ ਪੁੱਤਾਂ ਵਾਲੇ ਹੋਏ। ਕੀ ਉਹ ਨਹੀਂ ਆ ਇਸ ਮੋਰਚੇ ਦੇ ਵਿੱਚ? ਇਹ ਜਦੋਂ ਮੈਂ ਤੁਰ ਲੱਗਾ ਨਾ ਘਰੋਂ, ਸਾਨੂੰ ਅੱਜ 3 ਮਹੀਨੇ ਹੋ ਗਏ ਸੜਕਾਂ 'ਤੇ ਸੌਂਦਿਆਂ ਨੂੰ, ਕਦੇ ਕਿਤੇ ਮੋੜ 'ਤੇ ਕਦੇ ਕਿਸੇ ਮੋੜ 'ਤੇ। ਅਤੇ ਜਦੋਂ ਤੁਰਦੇ ਆ ਪਿੰਡੋਂ ਦੇ ਸਾਨੂੰ ਮਖੌਲ, ਇਹ ਵੱਡੇ ਕਿਸਾਨ ਵੱਡੇ ਚੱਲੇ ਨੇ ਮਤ ਕਰਨ। ਮੈਂ ਆਖਿਆ ਰੱਬ ਰੱਖੇ ਸਾਡੀ ਜਿੱਤ ਹੋਣੀ ਆ, ਹੈਂ ਜਿੱਤ ਕੇ ਆਵਾਂਗੇ। ਅਸੀਂ ਆਏ ਹਾਂ ਇੱਥੇ, ਜੋ ਤੁਰ ਲੱਗਾ ਹੈ ਨਾ, ਮੈਨੂੰ ਪਿੰਡ ਦੇ ਆਉਂਦੇ ਕਿਤੇ ਚੱਲਿਆ, ਮੈਂ ਦਿੱਲੀ ਇਹ ਕੀ ਕਰ ਚੱਲਿਆ, ਮੈਂ ਗੋਲੀ ਖਾਣ। ਮੈਂ ਗੁਰੂ ਤੇਗ ਬਹਾਦਰ ਜੀ ਦਾ ਅੰਮ੍ਰਿਤਸਰ ਦਾ ਜਨਮਿਆ, ਅਤੇ ਦਿੱਲੀ ਜਾ ਕੇ ਉਹਨਾਂ ਸੀਸ ਦਿੱਤਾ ਸੀ, ਹੁਣ ਸਾਨੂੰ ਸੱਦਿਆ ਅਤੇ ਅਸੀਂ ਚੱਲੇ ਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਇਹ ਕਰੋਨਾ ਬਿਮਾਰੀ ਇੰਨੀ ਤੇਜ਼ੀ ਨਾਲ ਫੈਲ ਰਹੀ ਹੈ, ਕੀ ਤੁਹਾਨੂੰ ਇਸ ਬਿਮਾਰੀ ਤੋਂ ਡਰ ਨਹੀਂ ਲੱਗਦਾ? ਬਿਮਾਰੀ ਜਿਹੜੀ ਹੈ ਨਾ, ਇਹ ਸਿਰਫ ਸਾਨੂੰ ਪਾੜਨ ਵਾਸਤੇ ਇਹਨੇ ਕੀਤੀ ਆ, ਵੀ ਦਫਾੜ ਕਰ ਦਈਏ। ਸਾ ਭੈਣ ਨਾਲ ਭਰਾ ਨਾ ਕੂਏ, ਪੁੱਤ ਨਾਲ ਪਿਓ ਨਾ ਕੂਏ, ਪਛਾਹ ਹੋ ਜੀ ਤੈਨੂੰ ਕਰੋਨਾ ਹੋ ਜਾਣੀ ਹੋ। ਸਾਡੇ ਪੰਜਾਬ 'ਤੇ ਕਰੋਨਾ ਤਾਂ ਉਂਝ ਹੀ ਡਾਹੜੀ ਆ, ਸਾਡੇ ਪੰਜਾਬ ਕਰੋਨਾ ਵੜ ਕੇ ਮਰਨਾ, ਹੁਣ ਕਰੋਨਾ ਮੁਲਖ ਦੀ ਕੱਢ ਕੇ ਜਾਵਾਂਗੇ ਅਸੀਂ ਮੁਲਖ ਦੀ। ਤੁਹਾਨੂੰ ਕੀ ਲੱਗਦਾ ਕਿ ਜ਼ਮੀਨਾਂ ਮਹਿੰਗੀਆਂ ਹੋਣ ਨਾਲ ਕਿਸਾਨ ਨੂੰ ਫਾਇਦਾ ਹੋਏਗਾ, ਫਸਲਾਂ ਦੀ ਪੈਦਾਵਾਰ ਵਧੀਆ ਹੋਣ ਨਾਲ ਫਾਇਦਾ ਹੋਏਗਾ? ਜ਼ਮੀਨਦਾਰਾਂ ਨੂੰ ਫਾਇਦਾ, ਜ਼ਮੀਨਾਂ ਨੂੰ ਹੋਏਗਾ, ਦੁਕਾਨਦਾਰਾਂ ਨੂੰ ਹੋਏਗਾ, ਆੜ੍ਹਤੀਆਂ ਨੂੰ ਹੋਏਗਾ। ਜਿਹੜਾ ਸਾਡਾ ਮੰਡੀ ਬੋਰਡ ਖਤਮ ਕਰਨ ਲੱਗਾ, ਅਸੀਂ ਅੱਜ ਇਹਦੇ ਅਸੀਂ ਅਧੀਨ ਹੋਵਾਂਗੇ, ਅਸੀਂ ਸਾਹੀ ਬਣਾਂਗੇ, ਮਰਾਸੀ ਬਣਾਂਗੇ, ਸਿੱਖ ਹੋਵਾਂ, ਮਾਕੇ ਖਾਣ ਵਾਲੀ ਨੇ ਗੀ, ਅਸੀਂ ਇਹਨੂੰ ਦਾਂਗੇ ਮਗਵਾਂ ਜੀ। ਬਿਲਕੁਲ, ਮੇਰਾ ਲਾਸਟ ਸਵਾਲ ਹੈ ਤੁਹਾਨੂੰ, ਜਿਵੇਂ ਕਿ ਪਤਾ ਲੱਗਿਆ ਕਿ ਅਗਰ ਇਸ ਕਾਨੂੰਨ ਦੇ ਵਿੱਚ ਜਿਵੇਂ ਪ੍ਰਾਈਵੇਟਾਈਜੇਸ਼ਨ ਆਉਂਦੀ ਹੈ, ਅਗਰ ਕਿਸਾਨ ਆਪਣੀਆਂ ਫਸਲਾਂ ਨੂੰ ਪ੍ਰਾਈਵੇਟ ਸੈਕਟਰ ਦੇ ਵਿੱਚ ਸੁੱਟਦਾ ਹੈ ਤਾਂ ਉਸ ਦੇ ਵਿੱਚ 2% ਟੈਕਸ ਲੱਗੇਗਾ, ਅਗਰ ਸਰਕਾਰੀ ਵਿੱਚ ਸੁੱਟਦਾ ਤਾਂ 8% ਲੱਗੇਗਾ, ਕੀ ਉਹ 2% ਟੈਕਸ ਦੇ ਨਾਲ ਤੁਸੀਂ ਸਹਿਮਤ ਨਹੀਂ ਹੋ? ਤੁਹਾਨੂੰ ਲੱਗਦਾ ਹੈ ਕਿ ਮੋਦੀ ਸਰਕਾਰ ਇਹ ਸੱਚ ਕਹਿ ਰਹੀ ਜਾਂ ਕੋਈ ਲਾਰਾ ਲਾ ਕੇ ਕਿਸਾਨਾਂ ਨੂੰ ਬੇਵਕੂ ਬਣਾਇਆ ਜਾ ਰਿਹਾ? ਬਣਾ ਰਹੀ ਹੈ ਇਹ। ਜਦੋਂ ਵੇਖੋ ਅਸੀਂ ਨਾ ਬੜੇ MLA ਲਾਏ, ਬੜੀਆਂ ਪਾਰਟੀਆਂ 'ਚ ਗਏ ਆਏ ਹਾਂ, ਪਰ ਇੱਕ ਗੱਲ ਆ, ਜਦੋਂ ਟਾਈਮ ਆਉਂਦਾ ਖਲ ਜੱਟ ਦੀ ਖਲ ਵੇਚ ਕੇ ਸਰਕਾਰਾਂ ਖਾਂਦੀਆਂ ਨੇ, ਇਹ ਸਾਨੂੰ ਨਹੀਂ ਬਖਸ਼ਦੀਆਂ, ਤਾਂ ਆਪਣੇ ਢਿੱਡ ਭਰਦੀਆਂ। ਜੇ ਮੰਤਰੀ ਬਣਾ ਲਈਏ ਉਹਦੇ ਧੀਆਂ ਪੁੱਤ ਨੌਕਰ, ਉਹਦੇ ਘਰ ਸਭ ਕੁਝ, ਅਸੀਂ ਪਿੰਡ ਮਾਮੂਲੀ ਸਰਪੰਚ ਬਣਾ ਲਈਏ ਨਾ ਪਿੰਡ ਦਾ, ਉਹ ਆਪਣੇ ਪਰਿਵਾਰ ਬਾਰੇ ਵੇਖੋ, ਜਿਨ੍ਹਾਂ ਦੀਆਂ ਵੋਟਾਂ ਲੈਂਦਾ ਉਹ ਨਾਲ ਹੀ ਪੈਂਦਾ, ਉਹਨਾਂ ਨੂੰ ਆਖੋ ਘੁੱਟ ਸ਼ਰਾਬ ਪੀ ਲਓ, ਹੈਂ ਅੜਖ ਵਾਲੇ ਬੰਦੇ ਜਿਹੜੇ ਉਹ ਨਹੀਂ ਪੀਂਦੇ, ਉਹ ਬਦਲਦੇ ਵੀ ਨਹੀਂ ਅਤੇ ਪੀਂਦੇ ਵੀ ਨਹੀਂ ਗੇ, ਇਹੋ ਜਿਹੇ ਪਿੰਡਾਂ ਸਿਸਟਮ ਨੇ। ਅਤੇ ਬਾਕੀ ਗੱਲ ਇਹ ਆ ਵੀ ਆਹ ਜਿਹੜਾ ਮੋਰਚਾ ਲੱਗਾ ਵਾ ਕਿਸਾਨ ਮਜ਼ਦੂਰ ਦਾ, ਇਹ ਬਹੁਤ ਵੱਡਾ ਲੱਗਾ, ਕਿ ਉਹ ਸਾਡੇ ਪੰਜਾਬ ਨੇ ਉਹਨਾਂ ਆਖੇ ਅੱਤਵਾਦੀਏ ਵੱਖਵਾਦੀਏ ਕਰਕੇ ਕਦੇ ਕੋਈ ਲੜਾਈ। ਸੰਤ ਜਰਨੈਲ ਸਿੰਘ ਨੇ ਹੁਣ ਇਹੋ ਮਸਲੇ ਮੰਗੇ ਸੀ, ਇਹਨਾਂ ਨੇ ਪਾਰਟੀਆਂ ਨੇ ਰਲ ਕੇ ਉਹਦਾ ਨਾਂ ਅੱਤਵਾਦੀ ਲਾ ਦਿੱਤਾ। ਉਹ ਸੂਰਮੈਨ ਸੰਤ ਅਸਲ ਸਰਬੀ ਰੂਪ ਸੀਗਾ, ਉਹ ਲੜ ਕੇ ਮੋਰਚਾ ਲਾਇਆ, ਪਰ ਉਹ ਜੋ ਜਿਨ੍ਹਾਂ ਨੇ ਉੱਥੇ ਵਾਅਦਾ ਕੀਤਾ 90 ਦਿਨ ਨਹੀਂ ਲੰਘਣ 'ਤੇ ਉਹਨਾਂ, ਅਤੇ ਬਾਕੀ ਗੱਲ ਇਹ ਆ ਇਹਦਾ ਵੀ ਨਹੀਂ ਕਿਸੇ ਲੰਘਣ ਦੇਣੇ, ਇਹ ਲਾਲੇ ਜ਼ੋਰ ਜਿਹੜਾ ਲੱਗਦਾ ਵਾ, ਇੰਨੀ ਜਨਤਾ ਬੈਠੀ ਆ ਬਾਰਡਰਾਂ 'ਤੇ, ਘਰਾਂ ਛੱਡ ਕੇ ਉਹ ਸੁਖੀ ਨੇ, ਆਪਣੇ ਘਰਾਂ 'ਚੋਂ ਆਏ ਨੇ, ਕਿਹਦਾ ਜ਼ਿਕਰ ਦਾ। ਅਸੀਂ ਮੈਂ ਅੱਜ ਕੱਲ੍ਹ ਗੱਲ ਕਿਧਰ ਕੀਤੀ ਸੀ, ਮੈਂ ਆਖਿਆ ਅਸੀਂ 60 ਸਾਲ ਤੋਂ ਤਾਂ ਜਿੰਨੇ ਹਾਂ, ਪਹਿਲਾਂ ਅਸੀਂ ਮਾਰਾਂਗੇ ਨੌਜਵਾਨ ਪੀੜ੍ਹੀ ਆਪੇ ਫਿਰ ਬਾਅਦ 'ਚ ਆਊ। ਗੁਰੂ ਤੇਗ ਬਹਾਦਰ ਜੀ ਨੂੰ ਕਹਿਣ ਲੱਗੇ ਮਤੀ ਦਾਸ ਵੀ ਮਹਾਰਾਜ ਜੀ, ਜੇ ਆਖੋ ਤਾਂ ਮੈਂ ਦਿੱਲੀ ਲਾਹੌਰ ਬਿਠਾ ਕਰ ਦਿਆਂ, ਅਤੇ ਗੁਰੂ ਤੇਗ ਬਹਾਦਰ ਜੀ ਆਖਿਆ ਨਹੀਂ ਸਾਡੀ ਮਹਾਂਵਾਰੀ ਆਈ ਆ, ਮੁੜ ਕੇ ਨਹੀਂ ਆਉਣੀ, ਸਾਡੀ ਹੁਣ ਵਾਰੀ ਆਈ ਆ, ਮੁੜ ਕੇ ਸਾਡੀ ਵਾਰੀ ਨਹੀਂ ਆਉਣੀ, ਅਸੀਂ ਇਹ ਮਹਲਾ ਹੱਲ ਕਰਕੇ ਬਣਾਏ। ਹਾਲ ਹੋ ਜਾਵੇ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਮਨ ਨੂੰ। ਕਹਿੰਦੇ ਨੇ ਜਿਵੇਂ ਬਾਬਾ ਦੀਪ ਸਿੰਘ ਜੀ ਨੇ ਕਿਹਾ ਕਿ ਸੁਰਾ ਸੋ ਪਹਿਚਾਨੀ ਹੈ ਜੋ ਲੜੇ ਦਿਨ ਕੇ ਹੈ, ਪੁਰਜਾ ਪੁਰਜਾ ਕੱਟ ਮਰੇ ਕਬੂ ਨਾ ਛੱਡ ਕੇ। ਸੋ ਤੁਹਾਨੂੰ ਕੀ ਲੱਗਦਾ ਹੈ ਆਉਣ ਵਾਲੀ 9 ਤਰੀਕ ਨੂੰ ਕੀ ਕਿਸਾਨਾਂ ਦਾ ਮਿਸ਼ਨ ਫਤਿਹ ਹੋਵੇਗਾ? ਆਹ ਜੋ ਸਾਡਾ ਆਪਣਾ ਜਥਾ ਜੇ ਨਾ ਗੁਰੂ 10ਵੇਂ ਪਾਤਸ਼ਾਹ ਦਾ ਬਾਣਾ, ਇਹਨਾਂ ਨੂੰ ਕਿਸੇ ਨੌਕਰੀ ਨਾਲ ਫਿਕਰ ਨੀਗਾ, ਇਹਨਾਂ ਨੂੰ ਆਪਣਾ ਦੇਹ ਯਾਦ ਕਰਾਉਣ ਨਾਲ ਫਿਕਰ ਆ, ਵੀ ਸਾਡਾ ਦੇਹ ਯਾਦ ਰਹੇ, ਗੁਲਾਮ ਨਾ ਰਹੇ, ਆਹ ਰਹਿਣ ਵੀ ਨਹੀਂ ਦੇਣਾ ਜੀ। ਬਿਲਕੁਲ, ਜਿੱਥੋਂ ਇਹੋ ਜਿਹੇ ਬਜ਼ੁਰਗ ਆਗੂ ਹੋਣ ਅਤੇ ਗੁਰੂ ਦੀ ਲਾਡਲੀ ਫੌਜ ਦਾ ਜਿੱਥੇ ਪੂਰਾ ਹੱਥ ਹੋਵੇ, ਉੱਥੇ ਕਿਸਾਨਾਂ ਦੀ ਪੂਰੀ ਜਿੱਤ ਹੋਵੇਗੀ।